ਉਹ ਜਿਵੇਂ ਆਪਾਂ ਉਹ ਨਹੀਂ ਦੇਖਿਆ ਸੀਗਾ ਕਰਾਉਂ ਅੰਦਰ ਤਾਂ ਬਹੁਤ ਤਪਾ Are you guys for 11:30? ਠੀਕ ਹੈ ਜੀ ਅੱਜ ਪੁਲਾਂਦੇ ਆ ਗਏ ਜੀ Go to the castle. Then there we go to the road to the Highlands. So I had a switch with mine. ਇੰਨਾ ਟੂਰਿਸਟ ਪੈਂਟ ਬੜਾ ਗਿਆ ਮੈਂ ਉਦੋਂ ਹੀ ਮੇਰਾ ਜੀ ਹੋ ਗਿਆ ਮੈਂ ਕਿਹਾ ਪੈਂਟ ਟੀਟ ਵੀ ਕੀ ਕਰਾਂਗੇ ਅੰਦਰ ਜਾ ਕੇ ਮਾਰ ਕੇ ਛੱਪ ਕਰਨਾ ਕਲਾਈ ਰੋਟਲਾ ਜਿਵੇਂ ਬਾਹਰ ਹੀ ਖਿੱਚਾਂਗੇ ਫੋਟੋ ਮਤਲਬ ਫੋਟੋ ਖਿੱਚਣੀ ਹੈ ਨਾ ਚੱਜ ਨਾਲ ਅਗਰ ਬੜਾ ਗਿਆ ਮੈਂ ਉਦੋਂ ਹੀ ਮੇਰਾ ਜੀ ਹੋ ਗਿਆ ਮੈਂ ਕਿਹਾ ਪੈਂਟ ਟੀਟ ਵੀ ਕੀ ਕਰਾਂਗੇ ਅੰਦਰ ਜਾ ਕੇ ਮਾਰ ਕੇ ਛੱਪ ਕਰਨਾ ਕਲਾਈ ਰੋਟਲਾ ਜਿਵੇਂ ਬਾਹਰ ਹੀ ਖਿੱਚਾਂਗੇ ਫੋਟੋ ਮਤਲਬ ਫੋਟੋ ਖਿੱਚਣੀ ਹੈ ਨਾ ਚੱਜ ਨਾਲ ਅਗਰ